ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਲਓ ਜੀ ਸਵਾਗਤ ਹੈ ਅੱਜ ਦੇ ਆਪਣੇ ਇੱਕ ਹੋਰ ਬਲੌਗ ਦੇ ਵਿੱਚ। ਅਤੇ ਤੁਹਾਨੂੰ ਮੈਂ ਟਾਈਮ ਨਾਲ ਹੀ ਦੱਸਦਾ ਕਿ ਇਸ ਬਲੌਗ ਦੇ ਵਿੱਚ ਟਰੈਕਟਰ ਮਾਡਲਾਂ ਦਾ ਦੂਰ ਦੂਰ ਤੱਕ ਕੋਈ ਸੰਬੰਧ ਨਹੀਂ ਗਾ, ਠੀਕ ਆ। ਇੱਕ ਨੋਰਮਲੀ ਬਲੌਗ ਬਣਾਉਂਦੇ ਹਾਂ ਜਿੱਦਾਂ ਮੈਂ ਡੇਲੀ ਬਲੌਗ ਬਣਾਉਂਦਾ। सब तो पहला वाला काम जिहड़ा नबेड़ना आपां पठियां दा, ठीक है। सवेरे सवेरे पठे वढ़ के ते फिर वेने अगे की करना है। कैमरे की बैटरी थोड़ी जी प्रॉब्लम हैगी है, बहुत घट है बैटरी बैकअप, इस करके छेती छेती आप पठे वढ़ के चलते हैं ते जाके फिर चार्ज भी लाना पूगा कैमरा, क्योंकि एडा लम्मा व्लॉग आप एक बैटरी कर नहीं सकते। तो मैंने दात्री लभ नहीं रही कितने आ, ठीक है। दात्री पई इधरले टक च, नौकरी ली आप चक हूँ चल रहे आप अपने पठे च, ठीक है। हथियार मिल चुका अपन, चल के पठे पढ़ते हैं, पढ़ के चलते हैं घर। उस तो बाद फिर अगे करते हैं कंटिन्यू अपना ब्लॉग। ब्लॉग पूरा वेख्यो जी। लो जी, सब तो जरूरी काम से जो आप लिया कर पठे आप वढ़ के लै आए हैं। मतलब सब तो पहले आप जो पठिया तो बाद जो काम करना है वह भर है वो है जी आ, ठीक है। एक मिनट मैं तुम दिखा, ठीक है जी। यह जी अपने बुलेट का साइलेंसर, ठीक है। जेड़ा ओरिजिनल साइलेंसर होंगे बुलेट के नाल होंगे, ठीक है। वो ये साइलेंट आ, बिल्कुल साइलेंट ढोलकी है जी, आ नवी पई है। ये मेरे बुलेट के नाल नहीं सी मिली मैनू, तो यह मैं बाद चो ली है। कद तो ली है, इसके भी कुछ रीजन ने, वो तुम मैं बाद चो दसांगा आने वाले टाइम चके। तो फिलहाल बुलेट का काम आप करा लिया कंप्लीट, सर्विस वगैरह सारा कुछ हो चुके हैं। हूँ अपना बुलेट है एकदम ओके आ, तो एक बार चेंज करते हैं आप इनकी ढोलकी, ठीक है। क्योंकि एक बार हूँ इनकी तुक तुक करा बंद, आप कद तो बंद करना है वो अगे तुम आने वाले ब्लॉग्स मैं रीजन दसागा, ठीक है। फिलहाल अज के ब्लॉग आप करते हैं ढोलकी चेंज, ठीक है। पुराने वाले की जी मैं तुम आवाज़ सुना वा, क्योंकि अगे ना कुछ चेंज हुई है, क्योंकि सर्विस हुई है बुलेट की सारी, तो कुछ होर भी आप चेंजिस किए दिखा, तो अगे भी आप बुलेट होर चेंजिस करा वो आने वाले ब्लॉग्स तुम पता लगता रहूगा, ठीक है। फिलहाल सब तो पहले आप जी ढोलकी चेंज कर दें, ठीक है। पत्ती लगी हुई है नाल, आप सिर्फ एक नट खोल के तो ढोलकी चेंज करनी है। बैंड अपना उ रखा आप, ठीक है। बैंड नहीं आप चेंज करते, ढोलकी चेंज करके उस तो बाद दसदा कद तो चेंज करने की रीजन है, ठीक है। फिलहाल अज ब्लॉग आप बुलेट की ढोलकी करा चेंज, ठीक है जी, ठीक है। तो खड़ा जी अपना बुलेट बिल्कुल लिपड़िया होया, हाल वेखो इंजन का, ठीक है। आप पाए से आप इंडीकेटर नवे चार ही, ठीक है। चार इंडीकेटर नवे पाए, उस तो बाद आप पाया जी चैन सैट पूरा, ठीक है।
ਦਿੰਦੇ ਆ ਬਿਲਕੁਲ ਨਵੇਂ ਆ। ਚੈਨ ਸਾਈਡ ਵੀ ਸਾਰਾ ਪਾਉਣਾ ਪਿਆ ਨਵਾਂ, ਕਿਉਂਕਿ ਪਿਛਲੇ ਦੇ ਗੇਅਰ ਸਾਰੇ ਖਤਮ ਹੋ ਗਏ ਸੀਗੇ, ਖੜਾ ਹੀ ਸਲਿੱਪ ਕਰੀ ਹੁੰਦੀ ਸੀ ਚੈਨ ਉੱਤੇ। ਚੈਨ ਸਾਈਡ ਬਦਲਾਇਆ, ਉਹਦੇ ਨਾਲ ਉਹਦੀ ਜਿਹੜੀ ਆਵਾਜ਼ ਆਉਂਦੀ ਸੀ ਡਰੰਮਾਂ ਦੀ ਬ੍ਰੇਕ ਦੀ, ਉਹ ਵੀ ਖਤਮ ਹੋ ਗਈ ਕਿਉਂਕਿ ਡਰੰਮ ਨਵਾਂ ਪੈ ਗਿਆ। ਉਹਦੇ ਗੇਅਰ ਦੇ ਵਿੱਚ ਹੀ ਡਰੰਮ ਹੁੰਦਾ ਉਹਦਾ, ਉਹ ਵੀ ਸਾਰਾ ਨਵਾਂ ਪੈ ਗਿਆ। ਇਹਦੀ ਅਜੇ ਵਾਸ਼ਿੰਗ ਮੈਂ ਨਹੀਂ ਕਰਾਈ, ਸਰਵਿਸ ਕਰਾ ਕੇ ਸਾਰਾ ਕੰਮ ਕਰਾ ਕੇ ਮੈਂ ਘਰੇ ਲਾਇਆ ਸਿੱਧਾ, ਕਿਉਂਕਿ ਇੰਜਨ 'ਤੇ ਹੁਣ ਜਿਹੜਾ ਵਾਟਰਮਾਰਕ ਆ ਗਏ ਨੇ, ਅਤੇ ਪਹਿਲਾਂ ਆਪਾਂ ਨੂੰ ਬਫਿੰਗ ਕਰਨੀ ਪਊਗੀ ਸਾਰੀ, ਠੀਕ ਹੈ। ਚਮਕਾਵਾਂਗੇ ਇੰਜਨ ਆਪਾਂ ਪੂਰਾ, ਉਹਦਾ ਕੱਟ ਬਲੋਕ ਬਣਾਵਾਂਗਾ ਮੈਂ, ਫਿਰ ਕਿਸੇ ਦਿਨ ਫ੍ਰੀ ਹੋ ਕੇ ਪੂਰਾ ਇੰਜਨ ਚਮਕਾ ਕੇ ਸਾਰਾ, ਅਤੇ ਫਿਰ ਇਹਨੂੰ ਧਵਾ ਕੇ ਲਿਆਵਾਂਗੇ ਆਪਾਂ। ਵੀਲ ਵਗੈਰਾ ਵੀ ਸਾਰੇ ਧੋਣ ਵਾਲੇ ਪਏ ਨੇ, ਅਜੇ ਤੱਕ ਚਲਾ ਕੇ ਨਹੀਂ ਵੇਖਿਆ ਢੋਲਕੀ ਲਾ ਕੇ ਬੁਲਟ ਦੀ ਆਵਾਜ਼ ਕਿੱਦਾਂ ਦੀ ਆਉਂਦੀ, ਠੀਕ ਹੈ। ਆਪਾਂ ਲਾ ਕੇ ਵੇਖਾਂਗੇ ਸਾਰਾ ਕੁਛ, ਅਤੇ ਹੁਣ ਚੇਂਜ ਕਰਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਮੈਂ ਸਾਊਂਡ ਸੁਣਾਉਣਾ। ਅਤੇ ਬਾਕੀ ਜਿਹੜਾ ਇਹ ਮਿਸਤਰੀ ਦਾ ਕੰਮ ਵੀ ਖਤਮ ਹੋ ਚੁੱਕਿਆ ਲਗਭਗ, ਫਿਲਹਾਲ ਨਿਬੇੜਦੇ ਹਾਂ ਕੰਮ, ਉਸ ਤੋਂ ਬਾਅਦ ਹੋਰ ਕੋਈ ਕੰਮ ਹੈ ਨਹੀਂ ਅੱਜ, ਕਿਉਂਕਿ ਮਿਸਤਰੀ ਦਾ ਲਾਸਟ ਦੇਣਾ ਹੈ ਅਤੇ ਕੰਮ ਕੁੰਮ ਕਰਾਵਾਂਗੇ ਸਾਰਾ, ਅਤੇ ਫਿਰ ਮੈਂ ਸੋਚਿਆ ਵੀ ਅੱਗੇ ਤੋਂ ਵਲੋਗ ਬਣਾਵਾਂਗੇ। ਬਾਕੀ ਕੱਲ੍ਹ ਵਾਲੀ ਵੀਡੀਓ ਤੁਸੀਂ ਵੇਖ ਲਈ ਹੋਊਗੀ, ਜਿਹੜੀ ਆਪਾਂ ਅਨਬੋਕਸਿੰਗ ਕੀਤੀ ਹੈ, ਆਪਣੇ ਕੈਮਰੇ ਵਾਸਤੇ ਮੰਗਾਈ ਹੈ, ਇੱਕ ਨਵਾਂ ਅਡੈਪਟਰ ਹੈ ਜਿਹੜਾ ਮਾਈਕ ਵਾਸਤੇ, ਉਹਦੇ ਲਈ ਮਾਈਕ ਲਿਆ ਕੇ ਅਤੇ ਉਹਦੀ ਪਰਫੋਰਮੈਂਸ ਵੇਖਦੇ ਹਾਂ ਕਿੰਨਾ ਫਰਕ ਪੈਂਦਾ। ਫਿਲਹਾਲ ਹੋਰ ਕੰਮ ਨੇ, ਨੈਕਸਟ ਵਲੋਗ 'ਚ ਦੱਸਦਾ ਫਿਰ ਮੈਂ, ਹੁਣ ਵਾਲੇ ਵਲੋਗ ਲੰਮਾ ਨਹੀਂ ਕਰਦੇ ਆਪਾਂ, ਠੀਕ ਹੈ। ਆਉਂਦਾ ਯਾਰ ਤੇਰਾ, ਬਾਹਰ ਮਿਸਤਰੀ ਲੱਗੇ ਆਰਾਮ ਨਾਲ ਪਿਆ, ਕੋਈ ਪ੍ਰਵਾਹ ਨਹੀਂ। ਫਿਲਹਾਲ ਤੁਹਾਨੂੰ ਸਾਊਂਡ ਸੁਣਾਉਂਦੇ ਹਾਂ ਆਪਾਂ, ਜਿਹੜਾ ਬੈਂਡ ਆਪਾਂ ਚੇਂਜ ਕੀਤਾ ਸੀ, ਪਲੱਸ ਜਿਹੜੀ ਪਹਿਲਾਂ ਦੀ ਢੋਲਕੀ ਲੱਗੀ ਹੋਈ ਸਰਵਿਸ ਤੋਂ ਬਾਅਦ, ਬੁਲਟ ਦਾ ਬੰਦ ਕਾਫੀ ਚੇਂਜ ਹੋਇਆ, ਬਟਨ ਨਹੀਂ ਛੱਡਿਆ। ਤੁਸੀਂ ਸੁਣ ਲਈ ਸਾਊਂਡ, ਅਤੇ ਕਿਸ ਦਾ ਰੀਜ਼ਨ ਹੈ ਕੁਛ, ਠੀਕ ਹੈ। ਸਾਡੀ ਇੱਕ ਟ੍ਰਿਪ ਦੀ ਪਲੈਨਿੰਗ ਚੱਲ ਰਹੀ ਸੀਗੀ, ਅਤੇ ਉਹਦੇ ਵਿੱਚ ਹੀ ਮੈਂ ਕਿਹਾ ਚਲੋ ਸਾਈਲੈਂਸਰ ਮਿਲਦਾ ਪਿਆ ਸੀਗਾ ਮੈਨੂੰ, ਮੈਂ ਲੈ ਲਿਆ। ਮੈਂ ਕਿਹਾ ਚਲੋ ਪਿਆ ਰਹੂਗਾ ਆਪਣੇ ਕੋਲ ਵਾਲੀ ਗੱਲ, ਇਹਦੇ ਫਿਰ ਮੈਂ ਕਿਹਾ ਚਲੋ ਇੱਕ ਦਿਨ ਕੱਸ ਕੇ ਵਹਿੰਦੇ ਹਾਂ, ਚਲਾ ਕੇ ਬਾਜ਼ਾਰ ਲੈ ਕੇ ਜਾਂਦੇ ਹਾਂ ਕਿ ਕਿੱਦਾਂ ਦਾ। ਉਹ ਤਾਂ ਪਤਾ ਹੀ ਹੁਣ ਕਿੱਦਾਂ ਦਾ, ਸਾਈਲੈਂਟ ਹੋ ਗਿਆ ਬਿਲਕੁਲ, ਪਤਾ ਹੀ ਨਹੀਂ ਲੱਗਣਾ ਬੁਲਟ ਜਾਣ ਦਿਆ ਕਿ ਪਲਟੀਨਾ ਜਾ ਰਿਹਾ, ਠੀਕ ਆ। ਅਤੇ ਬਾਕੀ ਚਲੋ ਚਲਾਉਂਦੇ ਹਾਂ ਦੋ ਕੁ ਦਿਨ ਇੱਦਾਂ ਹੀ, ਅਤੇ ਵੇਖਾਂਗੇ ਜੇ ਟ੍ਰਿਪ ਦਾ ਪ੍ਰੋਗਰਾਮ ਬਣਿਆ ਫਿਰ ਅੱਗੇ ਆਉਣ ਵਾਲੇ ਵਲੋਗ 'ਚ ਤੁਹਾਨੂੰ ਪਤਾ ਲੱਗ ਜੂਗਾ, ਠੀਕ ਹੈ। ਇਸ ਕਰਕੇ ਮੈਂ ਇਹਦੇ ਡਾਕੂਮੈਂਟ ਵਗੈਰਾ ਸਭ ਕੁਝ ਕੰਪਲੀਟ ਕਰ ਰਿਹਾ ਵਾਂ, ਤਾਂ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਵੇ ਕਿਤੇ ਜਾਣ 'ਚ ਵੀ ਆਪਾਂ ਨੂੰ। ਬਾਕੀ ਕੱਸ ਲਿਆ ਹੁਣ ਸਾਈਲੈਂਸਰ, ਅਤੇ ਅੱਜ ਸ਼ਾਮ ਨੂੰ ਵਹਿਣਾ ਜੇ ਮੈਂ ਗਿਆ ਇਹੀ ਕੱਸ ਕੇ ਇੱਦਾਂ ਹੀ, ਅਤੇ ਮੈਂ ਇੱਕ ਸ਼ੂਟ ਕਰ ਲਵਾਂਗੇ ਆਪਾਂ ਵੀਡੀਓ ਛੋਟੀ ਜਿਹੀ। ਅਤੇ ਬਾਕੀ ਅਡੈਪਟਰ ਦੇ ਨਾਲ ਹਜੇ ਨਹੀਂ ਮੈਂ ਕੀਤਾ ਸੈਟਅਪ, ਉਹ ਸਵੇਰੇ ਵੇਖਾਂਗੇ, ਠੀਕ ਆ। ਉਹ ਕਿਉਂਕਿ ਮਾਈਕ ਲਿਆਉਣ ਵਾਲਾ ਪਿਆ, ਮਾਈਕ ਨਹੀਂ ਲਿਆਉਂਦਾ ਮੈਂ ਉਹਦਾ, ਮਾਈਕ ਲਿਆ ਕੇ ਆਪਾਂ ਮਾਸਕ 'ਚ ਸਾਰਾ ਅਟੈਚ ਕਰਾਂਗੇ ਆਪਣਾ। ਅੱਜ ਦਾ ਆਪਣਾ ਜਿਹੜਾ ਵਲੌਗ ਸੀ ਘਰੇ ਹੀ ਸ਼ੁਰੂ ਕੀਤਾ, ਘਰੇ ਖਤਮ ਕਰਦਾ, ਠੀਕ ਆ। ਅਤੇ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ ਸਵੇਰੇ, ਅਤੇ ਚਲੋ ਜੀ ਇੱਧਰ ਹੀ ਹੈਡੇ, ਅਤੇ ਚਲੋ ਜੀ।